ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਭ ਦਾ ਸਵਾਗਤ ਕਰਦਾ ਹਾਂ ਆਪਣੇ YouTube ਚੈਨਲ ਸਟੱਡੀ ਪੁਆਇੰਟ ਵਿਦ ਐਂਟਰਟੇਨਮੈਂਟ ਪਰ। ਦੋਸਤੋ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ PSSB ਕਲਰਕ ਦੇ ਪੇਪਰ ਸੰਬੰਧੀ ਕਿ ਇਸ ਦਾ ਰਿਜ਼ਲਟ ਕਦੋਂ ਆਵੇਗਾ ਅਤੇ ਆਪਾਂ ਨੂੰ ਇਸ ਦੀ ਟਾਈਪਿੰਗ ਟੈਸਟ ਦੀ ਤਿਆਰੀ ਕਿਵੇਂ ਕਰਨੀ ਚਾਹੀਦੀ ਹੈ। ਦੋਸਤੋ ਸਭ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ 'ਤੇ ਫਸਟ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਪੰਜਾਬ ਦੇ ਪੇਪਰਾਂ ਦੀ ਤਿਆਰੀ ਕਰਨ ਲਈ ਅਤੇ ਪੰਜਾਬ ਦੇ ਪੇਪਰਾਂ ਦੀ ਅਪਡੇਟ ਲੈਣ ਲਈ ਚੈਨਲ ਸਬਸਕ੍ਰਾਈਬ ਕਰ ਲਵੋ ਅਤੇ ਬੈਲ ਆਈਕਨ ਔਨ ਕਰ ਲਵੋ ਤਾਂ ਕਿ ਸਾਡੀਆਂ ਵੀਡੀਓ ਤੁਹਾਡੇ ਤੱਕ ਸਮੇਂ ਅਨੁਸਾਰ ਪਹੁੰਚਦੀਆਂ ਰਹਿਣ। ਹੁਣ ਆਪਾਂ ਸਟਾਰਟ ਕਰਦੇ ਹਾਂ ਆਪਣਾ ਅੱਜ ਦਾ ਟੌਪਿਕ। ਜਿਹੜੇ ਕੈਂਡੀਡੇਟਾਂ ਦੇ ਇਸ ਪੇਪਰ ਵਿੱਚੋਂ ਵਧੀਆ ਮਾਰਕਸ ਆਏ ਹਨ ਉਹ ਹੁਣ ਵੇਟ ਕਰ ਰਹੇ ਹਨ ਕਿ PSSB ਵੱਲੋਂ ਕਲਰਕ ਦਾ ਪੇਪਰ ਦਾ ਰਿਜ਼ਲਟ ਆਊਟ ਕਦੋਂ ਕੀਤਾ ਜਾਵੇਗਾ। ਸੋ ਇਸ ਦੀ ਆਨਸਰ ਕੀ ਆਈ ਨੂੰ ਵੀ ਤਕਰੀਬਨ 1.5 ਮੰਥ ਹੋ ਚੁੱਕਿਆ ਹੈਗਾ। ਉਸ ਤੋਂ ਬਾਅਦ ਇਸ ਸੰਬੰਧੀ ਕੋਈ ਵੀ ਅਪਡੇਟ ਨਹੀਂ ਮਿਲੀ ਹੈਗੀ ਆਪਾਂ ਨੂੰ। ਦੋਸਤੋ ਜਿੰਨੀ ਖਬਰ ਮੈਨੂੰ ਪਤਾ ਲੱਗੀ ਹੈ ਕਿ ਤੁਹਾਡਾ ਰਿਜ਼ਲਟ ਫਰਵਰੀ ਮੰਥ ਵਿੱਚ ਹੀ ਆ ਜਾਵੇਗਾ। ਤੁਹਾਡਾ ਰਿਜ਼ਲਟ ਲਗਭਗ ਤਿਆਰ ਹੈਗਾ ਗਾ। ਬਸ ਹੁਣ ਜੋ ਤੁਹਾਡੀਆਂ ਫਾਈਨਲ ਲਿਸਟਾਂ ਤਿਆਰ ਹੋ ਰਹੀਆਂ ਹਨ, ਹੋਪ ਹੈਗੀ ਹੈ ਕਿ ਤੁਹਾਡਾ ਰਿਜ਼ਲਟ ਇਸ ਮਹੀਨੇ ਵਿੱਚ ਹੀ ਆ ਜਾਵੇਗਾ। ਬਹੁਤ ਸਾਰੇ ਸਟੂਡੈਂਟ ਨੇ ਇਸ ਵਿੱਚੋਂ ਨੈਗੇਟਿਵ ਹੋ ਕੇ ਆਪਣੀ ਟਾਈਪਿੰਗ ਦੀ ਤਿਆਰੀ ਵੀ ਛੱਡ ਦਿੱਤੀ ਗਈ ਹੈ। ਦੋਸਤੋ ਤੁਸੀਂ ਇੱਦਾਂ ਦੀ ਗਲਤੀ ਨਾ ਕਰੋ। ਜੇਕਰ ਤੁਹਾਡੇ ਇਸ ਪੇਪਰ ਵਿੱਚੋਂ 70+ ਮਾਰਕਸ ਬਣ ਰਹੇ ਹਨ ਤਾਂ ਆਪਣੀ ਟਾਈਪਿੰਗ ਦੀ ਟੈਸਟ ਦੀ ਤਿਆਰੀ ਨੂੰ ਜਾਰੀ ਰੱਖੋ, ਕਿਉਂਕਿ ਜਦੋਂ ਵੀ ਇਸ ਦਾ ਫਾਈਨਲ ਰਿਜ਼ਲਟ ਆਊਟ ਕਰ ਦਿੱਤਾ ਜਾਵੇਗਾ ਤਾਂ ਤੁਹਾਨੂੰ ਉਸ ਤੋਂ ਬਾਅਦ 1 ਤੋਂ 1.5 ਮਹੀਨਾ ਹੀ ਦਿੱਤਾ ਜਾਵੇਗਾ। ਤੁਹਾਡੀ ਟਾਈਪਿੰਗ ਟੈਸਟ ਬਹੁਤ ਜਲਦੀ ਲੈ ਲਈ ਜਾਵੇਗੀ। ਤੁਹਾਨੂੰ ਫਿਰ ਇੰਨਾ ਟਾਈਮ ਨਹੀਂ ਮਿਲੇਗਾ ਟਾਈਪਿੰਗ ਦੀ ਤਿਆਰੀ ਲਈ। ਇਸ ਲਈ ਤੁਸੀਂ ਆਪਣੀ ਤਿਆਰੀ ਨੂੰ ਹੁਣ ਹੀ ਕੰਟੀਨਿਊ ਰੱਖੋ। ਦੋਸਤੋ ਜੋ ਟਾਈਪਿੰਗ ਟੈਸਟ ਹੁੰਦਾ ਹੈ ਉਹ ਇੱਕ ਟੈਕਨੀਕਲ ਚੀਜ਼ ਹੁੰਦੀ ਹੈਗੀ। ਇਸ ਲਈ ਜੇਕਰ ਤੁਸੀਂ ਆਪਣੀ ਤਿਆਰੀ ਨੂੰ ਕੰਟੀਨਿਊ ਨਹੀਂ ਰੱਖਿਆ ਤਾਂ ਤੁਹਾਡੀ ਟਾਈਪਿੰਗ ਸਪੀਡ ਘੱਟ ਸਕਦੀ ਹੈਗੀ ਹੈ। ਅਤੇ ਆਪਣੀ ਟਾਈਪਿੰਗ ਟੈਸਟ ਦੀ ਤਿਆਰੀ ਕਰਨ ਦਾ ਇੱਕ ਹੋਰ ਵਧੀਆ ਤਰੀਕਾ ਹੈਗਾ, ਤੁਸੀਂ ਕਿਸੇ ਨਾ ਕਿਸੇ ਇੰਸਟੀਟਿਊਟ ਨੂੰ ਜ਼ਰੂਰ ਜੁਆਇਨ ਕਰੋ ਅਤੇ ਉੱਥੇ ਆਪਣੇ ਗਰੁੱਪ ਵਿੱਚ ਬਹਿ ਕੇ ਟਾਈਪਿੰਗ ਟੈਸਟ ਦੀ ਤਿਆਰੀ ਕਰੋ, ਕਿਉਂਕਿ ਜਦੋਂ ਤੁਸੀਂ ਗਰੁੱਪ ਵਿੱਚ ਬਹਿੰਦੇ ਹੋ ਤਾਂ ਤੁਹਾਡੀ ਹੋਰ ਵੀ ਵਧੀਆ ਪ੍ਰੈਕਟਿਸ ਹੋਵੇਗੀ, ਕਿਉਂਕਿ ਤੁਹਾਡਾ ਪੇਪਰ ਵੀ ਇਸੇ ਤਰੀਕੇ ਨਾਲ ਹੀ ਹੋਵੇਗਾ। ਕਿਉਂਕਿ ਜਦੋਂ ਸਾਰੇ ਜਾਣੇ ਇੱਕੇ ਟਾਈਮ ਸਟਾਰਟ ਕਰਦੇ ਹਨ ਟਾਈਪਿੰਗ ਟੈਸਟ ਤਾਂ ਆਪਣੇ ਉੱਪਰ ਬਹੁਤ ਜ਼ਿਆਦਾ ਪ੍ਰੈਸ਼ਰ ਪੈ ਜਾਂਦਾ। ਇਸ ਕਰਕੇ ਤੁਸੀਂ ਇਸ ਨੂੰ ਹੁਣ ਹੀ ਸਟਾਰਟ ਕਰ ਦੇਵੋ ਕਰਨਾ। ਤੁਸੀਂ ਆਪਣੇ ਦੋਸਤਾਂ ਨਾਲ ਬਹਿ ਕੇ ਇਸ ਦੀ ਪ੍ਰੈਕਟਿਸ ਕਰਿਆ ਕਰੋ। ਜੇਕਰ ਤੁਸੀਂ ਹੁਣ ਹੀ ਆਪਣੇ ਗਰੁੱਪ ਵਿੱਚ ਬਹਿ ਕੇ ਇਸ ਦੀ ਤਿਆਰੀ ਕਰੋਗੇ ਤਾਂ ਤੁਹਾਨੂੰ ਪੇਪਰ ਵਿੱਚ ਕੋਈ ਵੀ ਦਿੱਕਤ ਨਹੀਂ ਆਊਗੀ। ਤੁਸੀਂ ਆਰਾਮ ਨਾਲ ਇਸ ਨੂੰ ਕਲੀਅਰ ਕਰ ਲਵੋਗੇ। ਅਤੇ ਤੁਹਾਡੀ ਪੰਜਾਬੀ ਵਿੱਚੋਂ ਇੰਗਲਿਸ਼ ਦੀ ਤਾਂ ਸਾਰੇ ਹੀ ਸਟੂਡੈਂਟ ਵਧੀਆ ਤਰੀਕੇ ਨਾਲ ਕਰ ਲੈਂਦੇ ਹਨ ਟਾਈਪਿੰਗ, ਅਤੇ ਜੋ ਪੰਜਾਬੀ ਦੀ ਹੈਗੀ ਹੈ ਇਸ ਵਿੱਚ ਤੁਹਾਡੀ 35+ ਹੋਵੇਗੀ ਤਾਂ ਤੁਹਾਨੂੰ ਟਾਈਪਿੰਗ ਟੈਸਟ ਕਰਨ ਵਿੱਚ ਈਜ਼ੀ ਰਹੇਗਾ। ਬਾਕੀ ਬਹੁਤ ਸਾਰੇ ਸਟੂਡੈਂਟ ਇਸ ਵਿੱਚ ਵੀ ਕਨਫਿਊਜ਼ ਹਨ ਕਿ ਅਸੀਂ ਕਿਹੜੇ ਸਿੰਬਲ ਨੂੰ ਯਾਦ ਕਰਨਾ ਹੈਗਾ। ਦੋਸਤੋ ਇਸ ਸੰਬੰਧੀ ਮੈਂ ਤੁਹਾਨੂੰ ਇੱਕ ਵੀਡੀਓ ਹੋਰ ਵਿੱਚ ਜੋ ਕਿ ਇੰਪੋਰਟੈਂਟ ਸਿੰਬਲ ਹਨ ਮੈਂ ਉਹਨਾਂ ਦੀ ਵੀਡੀਓ ਤੁਹਾਨੂੰ ਲੈ ਕੇ ਆਵਾਂਗਾ। ਤੁਸੀਂ ਉਸ ਵਿੱਚੋਂ ਦੇਖ ਕੇ ਕਰ ਸਕਦੇ ਹੋ ਜੋ ਇੰਪੋਰਟੈਂਟ ਹਨ। ਤੁਹਾਨੂੰ ਬਹੁਤ ਸਾਰੇ ਸਿੰਬਲ ਯਾਦ ਕਰਨ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਤੁਹਾਨੂੰ ਪੇਪਰ ਵਿੱਚ ਜੋ ਲਾਸਟ ਈਅਰ ਵੀ ਹੋਏ ਹਨ 1 ਤੋਂ 2 ਸਿੰਬਲ ਬਹੁਤ ਮੁਸ਼ਕਿਲ ਨਾਲ ਆਉਂਦੇ ਹਨ। ਇਸ ਕਰਕੇ ਤੁਸੀਂ ਉਸ ਵਿੱਚ ਆਪਣਾ ਟਾਈਮ ਵੇਸਟ ਨਾ ਕਰੋ। ਤੁਸੀਂ ਆਪਣੀ ਸਪੀਡ ਅਤੇ ਐਕੂਰੇਸੀ 'ਤੇ ਧਿਆਨ ਦਿਓ ਜਿੰਨਾ ਹੋ ਸਕਦਾ ਹੈਗਾ ਗਾ। ਤਕਰੀਬਨ 20 ਸਿੰਬਲ ਹਨ ਜੋ ਇੰਪੋਰਟੈਂਟ ਹਨ। ਮੈਂ ਤੁਹਾਨੂੰ ਕਿਸੇ ਵੀਡੀਓ ਵਿੱਚੋਂ ਸਾਰੇ ਡਿਸਕਸ ਆਪਾਂ ਕਰ ਲਵਾਂਗੇ। ਬਸ ਉਹਨੇ ਕੁ ਕਰ ਲਿਓ, ਤੁਹਾਡੇ ਲਈ ਬਹੁਤ ਹੀ ਰਹਿਣਗੇ। ਦੋਸਤੋ ਇਸ ਸੰਬੰਧੀ ਅਗਰ ਕੋਈ ਹੋਰ ਵੀ ਅਪਡੇਟ ਆਉਂਦੀ ਹੈ ਆਪਾਂ ਤੁਹਾਡੇ ਤੱਕ ਜਲਦੀ ਤੋਂ ਜਲਦੀ ਸ਼ੇਅਰ ਕਰਾਂਗੇ। ਇਸ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਅਤੇ ਆਪਣੇ ਦੋਸਤਾਂ ਤੱਕ ਸ਼ੇਅਰ ਜ਼ਰੂਰ ਕਰਿਓ। ਸਭ ਦਾ ਬਹੁਤ ਬਹੁਤ ਧੰਨਵਾਦ। ਆਪਾਂ ਮਿਲਦੇ ਹਾਂ ਕੋਈ ਨਵੀਂ ਅਪਡੇਟ ਲੈ ਕੇ।